ਇਹੋ ਜਿਹੇ ਬੰਦੇ ਹੁੰਦੇ नाज़रीन ਜਿਹੜੇ ਆਪਣੀ ਕੰਧ ਢਾਉਣ ਦੇ ਨਾਲ ਦਿਆਂ ਦਾ ਕਮਰਾ भी ਛਿੜ ਦਿੰਦੇ। यही टाइम होता है पढ़ाई करने का। 10th की बात कभी सुनते क्या करोगे? क्या करोगे 10th की? यो करेंगे। आवाज मेरे शेर दी मैं सुनिया तेरा फोन कद्दू च डिग गया फिर कादी तेनू समझ ते कादे तू पानी भांत भांत दे चखे मैं कहा ये तो दिन दा सोना पड़दे यार कार्ड मिठिया बाकी रोला पाउंदे यार कार्ड मिठिया बाई बाई कहंदे अज नवे नवे उठे आ गल कहंडिया ना करा शो ऑफ नी खुली आज नींद बल्ली चाहे कर ली जहाज टेक ऑफ हो गई अत तां कराउणियां वखरी ही सोच वाली वेव लेके आउणियां जेड़े मैनू ਵੱਡ ਵੱਡ ਕਿੰਨੇ ਦੇ ਵਿੱਚ ਸਿੱਟਿਆ ਨਹੀਂ ਜਿਵੇਂ ਸਾਡੇ ਪਿੰਡ ਵਾਲੀ ਬੱਸ ਨਹਿਰ ਨੂੰ ਪਤਾ ਉਹ ਚੰਗਾ ਕਿੰਨਾ ਸਰਦਾਰੀ ਨਹੀਂ ਪੈਸੇ ਦਾ ਗਰੂਰ ਉਹਦੇ ਨਾਮ ਦੀ ਖਮਾਰੀ ਥੱਲੇ ਰੱਖਿਆ ਏ ਫੋੜ ਭਾਵੇਂ ਪਹੁੰਚਿਆ ਬੁਹਾਰੀ ਮਾਨ ਮਾਤੇ ਜਿੱਥੇ ਉੱਥੇ ਅੜ ਜਾਈਦਾ ਗੱਜਣ ਤੋਂ ਪਹਿਲਾਂ ਅਸੀਂ ਬਾਹਰ ਜਾਈਦਾ ਅੱਗੇ ਅੱਗੇ ਆਈ ਚੱਕ ਕਰੀ ਜਾਂਦੀ ਨੀ ਤਰੱਕੀ ਦਾ ਕੋ ਸਾਹਿਬ ਆਪ ਹੋਏ ਮੋਰੇ ਹੁਣ ਆਪ ਸੱਟਣਗੇ ਗੋਲਾ ਆ ਥੂ ਕੋ ਸਾਹਿਬ नहीं जट गया अपनी मेहनत ना आया ते तानू लगदा सी दब जूंगे समझा पटना जादी चढ़ाई में नहीं कदे कटना सुनिया था होना मेरा नाम सुल्तान तेरे शहर दियां कुड़ियां दी जान देखी यारी चना जाते नहीं चिट्टे काले चमे पूरा फिक्र नहीं पौड़ नू जट ते जवानी आते ठुड्डा मारे दौड़ नू हो गोली पट्ठे विच मारदा बिना पुछे हथ जे कोई ला ले ना कप्तान कल चोटी दी रिकार्ड कहंदी चाहिदा है हां मैं कहना मेरी आकड़नी मार खा जट खीस मार खा तेरे शहर विच चलदा है मित्रा दा चला गोरी तोड़ी उत्ते गानी जिंद नखरे ना डंगे ओदी असली जवानी जिने नेड़ा विच गजला मुकाबले दी गल ना ही कर मित्रा ओए असीं तां हरे शौक पूरे करदे हां पर जिस दिन मैदान विच उतर आए ना ओ चवलां दा जमाना खत्म कर देंगे सिंह फसदे पसावा भी बटावा पक्कियां मोटे रैफलां ते कीजे गोलियां ने रखियां कोठियां ते बाज ने बरांडे सब राज ने बरांडे सब राज ने शरेआम कहने आ खांदे काला माल नी ओ गड्डियां च यार ने ऐटियां दे शहरे अज केड़ा
ਮੁੰਡਾ ਮਾਰਨਾ ਨੀ ਤੈਨੂੰ ਮੋਢੇ ਟੰਗ ਕੇ ਕਹਿੰਦੀ ਕੁਝ ਤਾਂ ਤੂੰ ਬੋਲ ਲੈ ਜਾ ਬੈਰੀਆਂ ਦੇ ਕੋਲ ਕਹਿੰਦੀ ਕੱਢ ਦੇ ਤੂੰ ਫੈਰ ਕੰਨ ਕੋਲ ਦੀ ਮੇਰੀ ਰੁੱਸ ਗਈ ਬੰਦੂਕ ਅੱਜ ਕੱਲ ਮੇਰੇ ਰਾਣੀ ਬੋਲਦੀ ਮੇਰੀ ਰੁੱਸ ਗਈ ਬੰਦੂਕ ਹੋ ਚਿੱਟਾ ਕੁੜਤਾ ਕੈਮ ਸਰਦਾਰੀ ਸੂਲੀ ਤੇ ਟੰਗ ਗਿਆ ਵੇ ਸੂਲੀ ਤੇ ਟੰਗ ਗਿਆ ਕੁੜੀ ਕੁਵਾਰੀ ਪੁੱਤ ਜੱਟਾਂ ਦੇ ਖੇਤੀ ਕਰਦੇ ਤੇ ਹਾਲੈਂਡ ਨੇ ਬਾਲੇ ਵੇ ਹਾਂ ਬੈਗ ਤੇ ਬੂਫਰ ਰੱਖੇ ਆ ਟੱਕ ਚੱਲਦੇ ਸ਼ਾਮੀ ਪੱਕੇ ਆ अच्छा कहलाते थे ना तुम अपने शहर के आज तुम्हारे ही शहर में खड़े हैं लेकिन तुम कहीं नजर नहीं आ रहे मेरी कलम बरूद ते अख मेरी बाज मेरी अख मेरी बाज मेरी अख मेरी बाज ਸਰਦਾਰੀ ਨਹੀਂ ਪੈਸੇ ਦਾ ਗਰੂਰ ਉਹਦੇ ਨਾਮ ਦੀ ਬਿਮਾਰੀ ਥੱਲੇ ਰੱਖਿਆ ਏ ਫੋੜ ਭਾਵੇਂ ਪਹੁੰਚਿਆ ਫਰਾਰੀ ਮਾਣ ਮਾਝੇ ਦੀ ਮਢੀਰ ਸਾਡੇ ਉੱਤੇ ਕਰੇ ਸਾਰੀ ਅਸੀਂ ਬਾਣਾ ਚ ਭਜਾਏ ਤੇਰੇ ਜੈ ਆ ਸ਼ਿਕਾਰੀ ਕੋਲ ਜ਼ਿਲ੍ਹਾ ਕਾਕਾ ਜਾਣਦਾ ਈ ਜੱਟ ਦੀ ਗਰਾਰੀ ਕੁੱਤਾ ਪਜਾਮਾ ਉੱਤੋਂ ਜਾਗਤਾ ਨੇ ਕੈਮੋ ਜੱਟ ਕਿੰਨਾ ਜਾਈ ਅੱਖਾਂ ਦਿੰਦੀਆਂ ਨੇ ਡੈਮੋ ਸੜਕਾਂ ਦੇ ਉੱਤੇ ਜਿਹੜੀ ਫਿਰੇ ਨੱਚਦੀ ਥੱਲੇ ਲੱਗੀ ਜੀ ਪਟਾਕੇ ਵਾਲੀ ਨੱਚਦੀ ਉਹ ਸੜਕਾਂ ਨੂੰ ਛੱਡ ਜੀ ਅੱਧੀ ਲੰਗੀ ਯਾਰ ਦੀਆਂ ਜੇਲਾਂ ਵਿੱਚ ਬੱਲੀਏ ਨੀ ਅੱਧੀ ਲੰਗੂ ਹੁਣ ਤੇਰੇ ਨਾਲ ਨੀ ਬਹੁਤੀ ਲੰਗੀ ਯਾਰ ਦੀਆਂ ਜੇਲਾਂ ਮੇਰੇ ਬਾਪ ਜਾਤ ਪਾਤ ਦੇਖਣਾ ਲਾਈ ਕਦੇ ਯਾਰੀ ਵੀ ਔਕਾਤ ਦੇਖਣਾ ਤੇ ਯਾਰ ਜੀ ਨੂੰ ਆਖਿਆ ਕਦੇ ਨਹੀਂ ਨਿੰਦਿਆ ਬਣਦੇ ਜਵੈਲੀਓ ਸਾਡੇ ਹੀ ਚੰਡਿਆ ਲਿਖਣਾ ਮੁਕਾਬਲੇ ਦੀ ਗੱਲ ਨਾ ਹੀ ਕਰ ਮਿੱਤਰਾ ਓਏ ਅਸੀਂ ਤਾਂ ਹਾਲੇ ਸ਼ੌਂਕ ਪੂਰੇ ਕਰਦੇ ਆਂ ਹੱਟੀ ਰੱਖੀ ਕਾਲੀ ਬਲੀਏ ਵੀਲ ਕਰੂੰਗਾ ਕਾਲੀ ਬਲੀਏ ਨੁਕਰੇ ਤੰਨੇ ਹਾਰਦੀ ਇੱਕ ਸੈਫੜ ਛੰਦਾ ਡੋਣਾ ਬੜੇ ਰਾਹ ਦੇ ਜੋ ਕੰਡੇ ਸਭ ਪੱਤੇ ਕੱਟ ਤੇ ਪੂਰਾ ਬੋਲੇ ਸਿੱਕਾ ਬਾਬੇ ਦੀ ਆ ਮੇਰ ਜੱਟ ਤੇ ਪੰਗਾ ਪੈ ਜੇ ਫਿਰ ਨਾਲ ਦੇਣੀ ਪਿੱਛੇ ਹੱਟ ਦੇ ਨਾਲੇ ਡੱਟ ਪੱਟ ਦੇ ਤੇ ਨਾਲੇ ਬੈਲ ਖੱਟ ਦੇ ਘੋੜੇ ਲੱਗੇ ਰਹਿੰਦੇ ਮਿੱਤਰਾਂ ਦੇ ਡੱਬਾ ਨਾਲ ਨਹੀਂ ਲਾਈਫ ਭਰੀ ਰਹਿੰਦੀ ਜੱਟਾਂ ਦੀ ਆ ਆਪਣੀ ਨਫ਼ਰਤ ਥੋੜੀ ਜਿਹੀ ਬਚਾ ਕੇ ਰੱਖ ਕਿਉਂਕਿ ਹਜੇ ਤੈਨੂੰ ਅਸੀਂ ਹੋਰ ਸਾੜਦਾ ਸਮਝਿਆ